Yeah.
ਜਿੰਨੀ ਕਮੀ ਨਾ ਹੈ ਗੁਣ ਜਿਹੜੇ ਕੰਮ ਵਿੱਚ ਉਹਦੀ ਯਾਦ ਨਹੀਂ ਜਿਹੜੇ ਕੰਮ ਕਰਕੇ ਤੇਰੇ ਦਿਲੋਂ ਦਿਮਾਗ ਵਿੱਚੋਂ ਨਿਕਲ ਜਾਏ ਉਹ ਵਾਹਿਗੁਰੂ ਤੇ ਕੰਬੜੇ ਵਿਸਾਰ ਉਸ ਕੰਮ ਨੂੰ ਸਦਾ ਲਈ ਛੱਡ ਨਹੀਂ ਲੋੜ ਜਿੰਨੀ ਕੰਮੀ ਨਾਹੇ ਗੁਣ ਤੇ ਕੰਬੜੇ ਵਿਸਾਰ ਮਤ ਸ਼ਰਮਿੰਦਾ ਥੀ ਬਈ ਸਾਈਂ ਦੇ ਦਰਬਾਰ ਮੁੱਖ ਉਜਲਾ ਲੈ ਕੇ ਜਾਈਏ ਉਹਦੇ ਦਰਗਾਹ ਵਿੱਚ ਬੈਠਿਆਂ ਨਿਵੀ ਨਾ ਪਾਣੀ ਪੈ ਜਾਏ ਮੁੱਖ ਉਜਲਾ ਹੋਵੇਗਾ ਇੱਥੇ ਕਮਾਈ ਹੋਵੇਗੀ
ते फिर रे रे दरगह कहे न को कहो नानक शोभा संग जावो पार ब्रह्म के द्वारे। सारिया संगतां खास करके फरीदाबाद दियां सारिया संगतां किते एक स्थान दी गल नहीं किते भी प्रोग्राम होवे फरीदाबाद दी धरती ते संगतां दा प्यार वेखण वाला हुंदा है। ये बाणी नाल प्यार है संगत दा। गुरु साहब दे चरणा विच बह के जो आनंद संगत माणदी है और वड्डी गल इत्थे बह के कोई गल्लां नहीं करदे भावें भैणां वल होवे भावें वीरां वल होवे कोई गल्लां करदा नज़र नहीं आवेगा। बहुत थावां ते असीं कह कह के थक जांदे आ भैणां चुप करो कीर्तन हो रहा पर इत्थे नहीं। महाराज दी कृपा है आओ ये समां दो ई ब्लॉक ग्रुप जत्थे ने सेवक जत्थे कह लो ग्रुप कह लो और इन्हां दा जिहड़ा हुक्म अगे भैण जी वल चल गया रूबी भैण जी होरां वल ते उन्हां दा हुक्म मेरे ते ट्रांसफर हो जांदा है। ये मेरे वड्डे भाग ने आप सारिया संगतां इन्ना प्यार करते हो आओ एक वीर जी होरां वल्लों हुक्म होया राजन कौन तुम्हारे आवे एक लिस्ट आई है सा व्यापारी द्वारे आए इन्हां नूं अपने अंदरों कुछ ना कुछ दे के तोरो अज वखर कढो। एक होर शब्द दी फरमाइश गुर जैसा नाहीं को देव ये अंदर दी भावना होंदी है जिहड़े उस गुरु दे तुल नूं होर किसे नूं नहीं ना जानदे कोई फरमाइश करनगे। आओ इन्हां शब्दां दा गायन सारी संगत ने रल मिल के करना सारिआं नूं साहिब ने बड़ा सुरीला कंठ बख्शिया है। आनंद कुमार जी बैठे ने रागी सिंघां दा अत सत्कार करन वाले दो ई ब्लॉक प्रभाती जत्था। चलो ये नाम साहब ने दिता है और इस समूह जत्थियां नूं सतगुरु जी भाग लाउण इसे तरह होर गुरकियां संगतां नूं जोड़ के प्रेर के गुरु चरणां विच बिठाउण दा यतन करन ये मेरी अरदास है। आओ बाणी नाल सारी संगत ने रसना पवित्र करनी कोई रसना वांझी ना रहे। राजन कौन तुम्हारे आवे राजन को देखे ओ हो गरीब मोहे पावे राजन कौन तुम्हारे आवे राजन कौन तुम्हारे आवे हस्ती देख परम ते भूला श्री भगवान न जानिया हस्ती
ऐसो पाओ
देखियो ओ गरीब मोहे पावे कहां भयो जो तो लोचन मुंद के बैठ रहो बक ध्यान लगायो नात फ्रेयो लिए सात समुद्रन लोक गयो पर लोक गवायो बास कियो बखियान सो बैठ के ऐसे ही ऐस सो बैस बितायो साच कहो सुन ले हो सब है जिन प्रेम कियो तिन ही प्रभ पायो ऐसो पाओ बिगर को देखियो जिन प्रेम कियो तिन ही प्रभ पायो आया सुनिया आया सुनिया बिदर दे आया सुनिया बिदर दे बोले तुर जो धन होए रुखा कर असाडे छड के कर असाडे छड के गोले दे कर जाए के भीखम द्रोणा कारण तज भीखम द्रोणा कारण तज सभा सिंगार बड़े मानुखा चुंकी जाए बलायोन सबना दे जी अंदर दुखा हस बोले भगवान जी राजन को कौन तुम्हारे आवे हस बोले भगवान जी हस बोले भगवान जी सुन हो राजा होए सन्मुख तेरे भाव ना दिसई मेरे ना ही अपदा दुखा भाव जिवे हा बिदर दे होरी दे चित चाओ न चुखा गोविंद भावो भगत दा भुखा राजन कौन तुम्हारे आवे राजन कौन तुम्हारे आवे कौन तुम्हारे आवे कौन तुम्हारे ਸੁਣਿਆ ਹੈ ਭਗਵਾਨ ਕ੍ਰਿਸ਼ਨ ਬਿਦਰ ਦੇ ਘਰ ਆਏ ਹੋਏ ਨੇ ਆਇਆ ਸੁਣਿਆ ਵੇਖਿਆ ਨਹੀਂ ਆਇਆ ਸੁਣਿਆ ਮੈਂ ਕੰਨੀ ਸੁਣਿਆ ਕਿ ਭਗਵਾਨ ਕ੍ਰਿਸ਼ਨ ਬਿਦਰ ਦੇ ਘਰ ਆਏ ਹੋਏ ਨੇ ਅਤੇ ਉਹਨਾਂ ਦਾ ਉੱਥੇ ਆਇਆ ਸੁਣ ਕੇ ਦੁਰਯੋਧਨ ਬੜਾ ਕ੍ਰੋਧਿਤ ਹੋਇਆ ਦੁਰਬਚਨ ਬੋਲੇ ਆਇਆ ਸੁਣਿਆ ਬਿਦਰ ਦੇ ਬੋਲੇ ਦੁਰਯੋਧਨ ਹੋਏ ਰੁੱਖਾ ਘਰ ਸਾਡੇ ਛੱਡ ਕੇ ਏਡੇ ਮਹਿਲ ਮਾੜੀਆਂ ਛੱਡ ਕੇ ਗੋਲੇ ਦੇ ਘਰ ਜਾਏ ਇੱਕ ਸੇਵਕ ਦੇ ਘਰ ਕੀ ਸੁੱਖਾ ਉੱਥੇ ਕੀ ਸੁੱਖ ਮਿਲੇਗਾ ਐਸੇ ਐਸੇ ਮਹਾਰਥੀ ਭਿਖਮ ਦਰੋਣਾ ਕਰਨ ਤਜ ਸਾਰਿਆਂ ਨੂੰ ਤਜ ਕੇ ਸਾਰਿਆਂ ਨੂੰ ਛੱਡ ਕੇ
ਸਭਾ ਸ਼ਿੰਗਾਰ ਵੱਡੇ ਮਨੁੱਖਾ ਵੱਡੇ ਵੱਡੇ ਮਹਿਲਾਂ ਵਿੱਚ ਰਹਿਣ ਵਾਲੇ ਭਿਖਮ ਦਰੋਣਾ ਕਰਨ ਤਜ ਸਭਾ ਸ਼ਿੰਗਾਰ ਵੱਡੇ ਮਨੁੱਖਾ ਸਾਰਿਆਂ ਨੂੰ ਛੱਡ ਕੇ ਤੇ ਗਏ ਕਿੱਥੇ ਝੁੰਗੀ ਜਾਏ ਬੁਲਾਇਓ ਸਭਨਾ ਦੇ ਜੀ ਅੰਦਰ ਤੁਖਾ ਤੇ ਇਹਨਾਂ ਬਚਨਾਂ ਨੂੰ ਸੁਣ ਕੇ ਭਗਵਾਨ ਕ੍ਰਿਸ਼ਨ ਜੀ ਰਾਜਾ ਨੂੰ ਦੁਰਯੋਧਨ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ ਹੰਸ ਬੋਲੇ ਭਗਵਾਨ ਜੀ ਰਾਜਨ ਗੁੱਸੇ ਕਿਉਂ ਹੁੰਦਾ ਹੰਸ ਬੋਲੇ ਭਗਵਾਨ ਜੀ ਸੁਣ ਹੋ ਰਾਜਾ ਹੋਏ ਸਨਮੁਖਾ ਮੇਰੇ ਨਾਲ ਆ ਕੇ ਕੋਲ ਬਹਿ ਕੇ ਤਾਂ ਸੁਣ ਮੈਂ ਇੱਥੇ ਆਇਆ ਕਿਉਂ ਮੈਂ ਝਾਤ ਮਾਰ ਕੇ ਵੇਖਿਆ ਭਾਉ ਜਿਵੇਹਾ ਬਿਦਰ ਦੇ ਜਿਹੜਾ ਪਿਆਰ ਬਿਦਰ ਦੇ ਹਿਰਦੇ ਵਿੱਚ ਹੈ ਨਾ ਹੋਰ ਜੀ ਦੇ ਚਿੱਤ ਚਾਹੋ ਨਾ ਚੁੱਕਾ ਕਿਸੇ ਹੋਰ ਦੇ ਹਿਰਦੇ ਵਿੱਚ ਉਹ ਪਿਆਰ ਮੈਨੂੰ ਨਜ਼ਰ ਹੀ ਨਹੀਂ ਆਇਆ ਗੋਬਿੰਦ ਤਾਂ ਪਿਆਰ ਦਾ ਭੁੱਖਾ ਹੈ ਮਹਿਲ ਮਾੜੀਆਂ ਵਿੱਚ ਰਹਿਣ ਦਾ ਭੁੱਖਾ ਨਹੀਂ ਸੋਹਣੇ ਸੋਹਣੇ ਪਦਾਰਥ ਖਾਣ ਦਾ ਭੁੱਖਾ ਨਹੀਂ ਜਿੱਥੇ ਪਿਆਰ ਮਿਲੇ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਪਾਇਓ ਬਿਦਰ ਨੇ ਪਿਆਰ ਕੀਤਾ ਔਰ ਭਗਵਾਨ ਕ੍ਰਿਸ਼ਨ ਨੂੰ ਪਾ ਲਿਆ ਆਓ ਅਗਲਾ ਪਾਵਨ ਸ਼ਬਦ ਗੁਰ ਜੈਸਾ ਨਾਹੀਂ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ ਸਾਰੇ ਨਹੀਂ ਜਿਹਦੇ ਪੂਰਬਲੇ ਕਰਮ ਜਾਗ ਜਾਣ ਉਹ ਗੁਰੂ ਚਰਨਾਂ ਵਿੱਚ ਆ ਕੇ ਬਹਿੰਦੇ ਨੇ ਸਰਵਰ ਹੰਸ ਤੁਰੇ ਹੀ ਮੇਲਾ ਖਸਮੈ ਏਵੈ ਭਾਣਾ ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅਤ ਸਿਆਣਾ ਉਹਨਾਂ ਰਿਜਕ ਨਾ ਪਾਇਓ ਉੱਥੇ ਉਹਨਾਂ ਹੋਰੋਂ ਖਾਣਾ ਨਾ ਬਗਲੇ ਦੀ ਖੁਰਾਕ ਇੱਥੇ ਨਾ ਕਾਂ ਦੀ ਖੁਰਾਕ ਇੱਥੇ ਬਾਣੀ ਅੰਦਰ ਸਾਹਿਬ ਕਹਿਣ ਲੱਗੇ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਹੈ ਨਾ ਸਤਿਗੁਰ ਪਾਸ ਕਿਉਂ ਕਿਉਂਕਿ ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ ਸੱਚ ਸੁਣ ਕੇ ਉਹਨਾਂ ਦੇ ਚਿੱਤ ਉਦਾਸ ਹੋ ਜਾਂਦੇ ਤੁਹਾਡੇ ਵਰਗੇ ਕਿਸੇ ਪ੍ਰੇਮੀ ਦੇ ਕਹਿਣ 'ਤੇ ਕੋਈ ਐਸਾ ਮਨੁੱਖ ਜੇ ਭਲਾ ਗੁਰੂ ਚਰਨਾਂ ਵਿੱਚ ਆ ਵੀ ਜਾਏ ਤੇ ਸਾਹਿਬ ਕਹਿਣ ਲੱਗੇ ਓਏ ਵਲ ਛਲ ਕਰ ਝੱਤ ਕੱਢ ਦੇ ਫਿਰ ਜਾਏ ਬਹਿ ਕੂੜਿਆਰਾਂ ਪਾਸ ਧਿਆਨ ਤਾਂ ਉੱਧਰ ਹੈ ਨਾ ਸਿੱਖ ਹੰਸ ਸਰਵਰ ਇਕੱਠੇ ਹੋਏ ਤੁਸੀਂ ਸਾਰੇ ਆਪਾਂ ਸਾਰੇ ਸਾਹਿਬ ਦੀ ਹਜੂਰੀ ਵਿੱਚ ਬਿਰਾਜਮਾਨ ਹੈ ਆਏ ਕਾਹਦੇ ਵਾਸਤੇ ਸਤਿਗੁਰ ਕੇ ਹੁਕਮ ਆਵੇ ਸਿੱਖ ਹੰਸ ਸਰਵਰ ਇਕੱਠੇ ਹੋਏ ਸਤਿਗੁਰ ਕੇ ਹੁਕਮ ਆਵੇ ਰਤਨ ਪਦਾਰਥ ਮਾਨਕ ਸਰਵਰ ਭਰਪੂਰੇ ਖਾਏ ਖਰਚ ਰਹੇ ਤੋਟ ਨਾ ਆਵੇ ਸਰਵਰ ਹੰਸ ਦੂਰ ਨਾ ਹੋਈ ਕਰਤੇ ਏ ਵੈ ਭਾਵੇ ਜਨ ਨਾਨਕ ਜਿਸ ਤੇ ਮਸਤਕ ਭਾਗ ਧੁਰ ਲਿਖਿਆ ਸੋ ਸਿੱਖ ਗੁਰੂ ਪੈ ਆਵੇ ਬੇਅੰਤ ਲੁਕਾਈ ਵਸਦੀ ਹੋਵੇਗੀ ਇੱਥੇ ਪਰ ਗੁਰ ਚਰਨਾਂ ਵਿੱਚ ਉਹ ਹੀ ਬੈਠਣਗੇ ਜਿਨ੍ਹਾਂ ਦੇ ਭਾਗ ਚੰਗੇ ਨੇ ਔਰ ਇੱਥੇ ਆਉਣ ਵਾਲੇ ਇੱਥੇ ਹੀ ਬਸਨੇ ਸਾਹਿਬ ਕਹਿਣ ਲੱਗੇ ਆਪ ਤਰੇ ਕੁਟੁੰਬ ਸਭ ਤਾਰੇ ਸਭਾ ਸ੍ਰਿਸ਼ਟ ਛਡਾਵੇ ਐਸੀ ਭਗਤੀ ਕਰਨ ਵਾਲੇ ਮਨੁੱਖ ਗੁਰੂ ਦੇ ਪਿਆਰ ਵਿੱਚ ਆਪਣੇ ਆਪ ਨੂੰ ਰੰਗਣ ਵਾਲੇ ਮਨੁੱਖ ਸਾਰੀ ਲੁਕਾਈ ਦਾ ਭਲਾ ਕਰਦੇ ਨੇ ਆਓ ਗੁਰੂ ਨਾਲ ਪਿਆਰ ਕਰਨ ਵਾਲੇ ਸਾਰੇ ਪ੍ਰੇਮੀ ਪਾਵਨ ਸ਼ਬਦ ਨਾਲ ਰਸਨਾ ਪਵਿੱਤਰ ਕਰਨੀ ਗੁਰ ਜੈਸਾ ਨਾਹੀਂ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇ ਗੁਰ ਜੈਸਾ ਨਾਹੀਂ ਕੋ ਦੇਵ
जिस मस्तक भाग सो लगा से Yes, sir.
परदेश जा
पार ब्रह्म के द्वारे सहा व्यापारी द्वारे आए वणिक करो बन जारी हो वखर ले हो समान तैसी वस्तु विसाही है जैसी निब है नान अकैसा हो सुजान है लैसी वस्त समान भाई रे राम कहो चित लाए हर जस वखर ले चलो सहते के पते आए सहा व्यापारी द्वारे किन ही बन जे आकाशी तांबा व्यापारी द्वारे आए किन ही बन जे आकाशी तांबा किन ही लौंग सुपारी संतों बन जे नाम गोविंद का ਇੱਕ ਸ਼ਬਦ ਹੋਰ ਗੁਰੂ ਕੀਆਂ ਸੰਗਤਾਂ ਵੱਲੋਂ ਹੁਕਮ ਹੋਇਆ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਉਸਤਤ ਵਿੱਚ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ ਪੂਰੀ ਹੋਈ ਕਰਾਮਤ ਆਪ ਸਿਰਜਣ ਹਾਰੇ ਤਾਰਿਆ ਆਓ ਅਖੀਰ ਵਿੱਚ ਸਾਰੀਆਂ ਸੰਗਤਾਂ ਨੇ ਕਿਰਪਾ ਕਰਨੀ ਹੱਥ ਜੋੜ ਬੇਨਤੀ ਹੈ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਹੋ ਜਾਏਗੀ ਕੋਈ ਰਸਨਾ ਬਾਂਝੇ ਨਾ ਰਹੇ ਜੀ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਸਬਰਿਆ ਦਿਨ ਸਿਰਿਆ ਤਿੰਨ
ਸੇਵਾ ਪ੍ਰਵਾਨ ਕਰਨੀ ਆਗਾਧ ਬੋਧ ਬਾਣੀ ਦਾ ਕੀਰਤਨ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਦੀ ਖੇਮਾ ਬਖਸ਼ਿਸ਼ ਕਰਨੀ ਸਾਰੀਆਂ ਸੰਗਤਾਂ ਦਾ ਦੁਬਾਰਾ ਫਿਰ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਪੂਰਨ ਟਿਕਾਓ ਇਕਾਗਰਤਾ ਬਖਸ਼ੀ ਹੈ। ਬਹੁਤ ਹੀ ਸੁਹਾਵਣਾ ਪ੍ਰੋਗਰਾਮ ਅੱਗੇ ਆ ਰਿਹਾ ਹੈ। ਆਪ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਬਿਰਾਜਮਾਨ ਹੋ ਕੇ ਅਗਲਾ ਜਿਹੜਾ ਪ੍ਰੋਗਰਾਮ ਸਰਵਣ ਕਰਨਾ 2E ਬਲਾਕ ਪ੍ਰਭਾਤੀ ਜਥਾ ਸੰਪੂਰਨ ਜਥੇ ਦਾ ਕੋਟਾਨ ਕੋਟ ਧੰਨਵਾਦ ਹੈ। ਰੂਬੀ ਭੈਣ ਜੀ ਹੋਰਾਂ ਦਾ
ਕੋਟਾਂ ਕੋਟ ਧੰਨਵਾਦ ਹੈ ਉਹਨਾਂ ਦਾ ਨਾਂ ਇਸ ਕਰਕੇ ਲਿਆ ਜਾ ਰਿਹਾ ਪਤਾ ਨਹੀਂ ਜਿੱਥੇ ਸ਼ਾਇਦ ਸ਼ਾਮਿਲ ਨਹੀਂ ਸੋ ਆਓ ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਦੀ ਕਿਰਪਾ ਸਦਕਾ ਆਪ ਸਾਰੀਆਂ ਸੰਗਤਾਂ 'ਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ ਆਓ ਅਗਲਾ ਪ੍ਰੋਗਰਾਮ ਸਰਵਣ ਕਰੋ ਫਤਿਹ ਸਾਂਝੀ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ